ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਬੋਪਰ ਆਏ ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਸਵੇਰ ਦੇ 7:45 ਹੋ ਗਏ। ਸਵੇਰ ਦੇ 7:45 ਹੋ ਗਏ ਤੇ ਯੁਵਰਾਜ ਸਕੂਲ ਭੱਗ ਗਿਆ। ਮੈਂ ਇੱਧਰ ਚਾਹ ਧਰੀ ਹੋਈ ਹੈ क्योंकि युवराज नूं तां हुण सवेरे आलू दे परौंठे बना के दे। बीबी भी आलू दे परौंठे ही खाऊगी। इधर बचे हुए ने रात दे ब्रैड पकौड़े। आ देखो रात दे ब्रैड पकौड़े किन्ने बच गए। देखो जिहड़े रात बनाए सीगे इहनां चों अद्धे तां असीं चाह नाल खा लांगे। इधर चाह तरी हुई है। इधर हुण युवराज स्कूल भग गया, उहदी रोटी बना के हटी हां ते बस अद्धे तो खा लाँगे। अद्धे की शाम को सब्जी बनावांगे असीं क्योंकि सारे नहीं ना हुण खाधे जाने। ब्रैड ब्रैड खा लाँगे, पकौड़िया की अद्धे की सब्जी बना लाँगे। रात पहली बार होया कि मैं बस तले आरा पकौड़े खा के बीमार हो गई। ठीक नहीं हैगी क्योंकि इन्ने पकौड़े वो होए नहीं है। कुछ मैं ना थोड़ी पा के लेके आई सी, वो यूवी ने खाए नहीं है पकौड़े। उन्हें अपनी प्लेट से चक के मेरी प्लेट से सीटते, मैनू वो भी खाने पै गए। मैं खा ले, मैनू ऐ तां मैं खा लूँगी पर बाद नहीं पता थी मैं बीमार हो जूँगी। हुण रात का बस उल्टिया का फीलिंग आई जा रही है भी उल्टिया लग रही ने। उल्टिया लग रही ने, ढिड भी हुण ठीक जा नहीं लग रहा, ढिड भी दुख रहा हुण सवेर का। बस अज बना ले हूँ, ज़्यादा साढ़े मेला मुला हो या कुछ भी आऊगा हूँ नहीं। असं ब्रैड पकौड़े बनाते हैं, बस रोटी वह खावे क्योंकि उदन तो फिर दिन च भी खा लेने होंने। मेले से समान आ जाता काफ़ी, फिर उदन दिन च भी खा लेने, फिर रात में भी घर बनाने। बस हूँ यह है कि घर नहीं बनाते, घर अपनी रोटी रखा जो भी मेले से समान आऊगा हल उ खावे। यूवी आ गया स्कूल तो, पौने तीन हो गए। लै शेक शेक पीवा मीवा, शेक पीवा मीवा। स्कूल ते आके थोड़ा जा पागल हो जाता है। रोटी का ए रोटी मानू मीमा मीमा। स्कूल तो आके रोटी घट खांदा है। हुण दो केले बचे पए सी, मैं ता करके शेक बनाता। हुण दा ज्यादातर शेक दिंदी हुंनी है पर रोटी तो बाद च। हुणे रोटी घट गया, रोटी नहीं खांदा स्कूल तो आके। इन्ना टाइम भी नहीं रहिंदा क्योंकि हुण बस शेक पी के 3:30 to 3:45 बस स्कूल ते आंदा है। 3:30 इन्हें ट्यूशन चले जाना, ता करके रोटी दुध दा टाइम नहीं रहिंदा। इक्को चीज़ फिर हुण दुधे पी लैंदा है, शेक बना के दे दिंदी आ पी लैंदा है। बस हूँ अद्धा घंटा टीवी देखूगा फिर ट्यूशन लई गो चले जाऊंगा है ना। साढ़े तीन हो गए, बस यू भी स्कूल जाऊगा तो अबू नू देख लो ये लक्षण। चांबल चांबल क्यों उत्थे बैठा थी, किसर किसर के पीछे आ गया है। कद्दू जा कद्दू पीछे आ गया। आ देखो रिमोट ना गिर दी, एक कद्दू बेटा पीछे आ गया। ए तो बहुत शरारती हुंदा जा रहा है, यू भी पीछे मड़ गया। ए बहुत शरारत हुंदा जा रहा है, शरारती हुंदा जा रहा है। बहुत दिन पर दिन ज्यादा वादा जा रहा है। मैनू खड़ा होना बस चल चल हो जा चलो खड़ा करिए है, खड़ा करिए खड़ा जा हो गया भाई खड़ा। चल यू भी बैग चक भाई, चलो भाई हो गया खड़ा, हो गया खला। बहुत दुखी करता है बहुत ज़्यादा। आ देखो किन्नी आराम नाल टीवी दा देखो आराम नाल पिया देख रहा। हाँ। बोलिया भी नहीं, मैनू पता भी नहीं लग्या है बैठा कि नहीं बैठा।
ਚਲ ਬੀਬੀ ਦੇ ਚੱਲ ਪਏ ਨਾਟਕ। ਹੁਣ ਬੀਬੀ ਹੋ ਗਈ ਬਿਜ਼ੀ ਸ਼ਾਮ ਦੇ, ਹੁਣ 5-6 ਵਜੇ ਤੱਕ ਤਾਂ ਬੀਬੀ ਟੀਵੀ ਮੁੰਡੇ ਤੇ ਹਿੱਲਦੀ ਨਹੀਂ। ਚਲੋ ਹੁਣ ਅਸੀਂ ਤਾਂ ਧਰਦੇ ਹਾਂ ਭਾਈ ਦਾਲ ਸਬਜ਼ੀ ਦੀ ਤਿਆਰੀ ਕਰਦੇ ਹਾਂ। ਅੱਜ ਸਵੇਰ ਦੇ ਪਕੌੜੇ ਬਚੇ ਪਏ ਸੀਗੇ ਜਿਹੜੇ ਰਾਤ ਦੇ, ਉਹਨਾਂ ਦੀ ਸਬਜ਼ੀ ਬਣਾਉਣੀ ਅੱਜ। ਆ ਦੇਖ ਲਓ ਇਹਦੀਆਂ ਸ਼ਰਾਰਤਾਂ ਦਿਨ ਪਰ ਦਿਨ ਵੱਧਦੀਆਂ ਜਾ ਰਹੀਆਂ, ਦਿਨ ਪਰ ਦਿਨ ਇਹਦੀਆਂ ਸ਼ਰਾਰਤਾਂ ਵੱਧ ਰਹੀਆਂ। ਚਮਲੋਟ ਕਰਦੇ ਨੂੰ ਦੇਖੋ, ਇਹ ਤਾਂ ਯੂਵੀ ਨਾਲੋਂ ਵੀ ਟੱਪੂ ਕੱਦੂ ਪੇਠਾ। ਉੱਥ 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 ਹੱਸਦਾ ਏ ਉੱਥ। ਨਾ ਉਹ ਪਕੌੜੇ ਪਏ ਰਾਤ ਦੇ, ਸਵੇਰੇ ਬਣਾ ਲੂੰਗੀ, ਸਵੇਰੇ ਸਕੂਲ ਜਾਊਗਾ। ਹਾਂ ਸਵੇਰੇ ਸਕੂਲ ਜਾਊਗਾ ਨਾ, ਫਿਰ ਕੱਦੂ ਪੇਠਾ ਪੇਠਾ। ਪਹਿਲਾਂ ਮੈਂ ਦਾਲ ਕਰਨ ਨੂੰ ਕਰਤੀ ਸਵੇਰੇ, ਮਹਾਂ ਦੀ ਗੱਲ ਸ਼ਾਮ ਨੂੰ ਕਰ ਲੂੰਗੀ। ਚੱਲ ਫਿਰ ਉੱਠ। ਹਾਂ ਇਹ ਕੱਪੜਾ ਘੱਟ ਹੈ, ਇਹ ਇਹ ਜਾ ਇਹ ਹੈ ਭਾਰੀ ਜੀ, ਸਭ ਤੋਂ ਭਾਰੀ ਦਾ ਕੱਪੜਾ ਇਹ ਤਾਂ ਆ ਹੈ ਪੀਲਾ। ਆ ਪੀਲਾ, ਆ ਲਾਲ, ਆ ਵਾਲਾ ਮੈਨੂੰ ਪਸੰਦ ਤਾਂ ਮੈਂ ਸਵਾਰੀ ਹੈ। ਲਾਲ ਸੋਹਣਾ ਲੱਗੂ, ਇਹ ਪਨੇ ਵੱਡੇ ਆ ਨਾ ਦੇ ਕੁੜਤੀ ਆ ਤਾਂ। ਕੁੜਤੀ ਆ, ਇਹਦਾ ਹੀ ਕੱਪੜਾ ਘੱਟ ਹੈ ਹੈ ਨਾ। ਹਾਂ ਇਸੇ ਦਾ ਘੱਟ ਹੈ, ਇਹ ਤਾਂ ਕੁੜਤੀ ਹੈ। ਸਲਵਾਰ ਤੇ ਆ ਕਾਲਾ ਹੈ, ਆ ਕਾਲਾ ਹੈ। ਬਸ ਐਂ ਵੀ ਇਹਨਾਂ ਦੇ ਇਹਦੇ ਰੰਗ ਉਤਰਨ ਕਰ ਉਤਰਦੇ ਆ ਨਾ, ਬਸ ਐਂ ਅਤੇ ਇਹ 5-6 ਵਾਰੀ ਰੰਗ ਉਤਰੂਗਾ, ਫਿਰ ਨਹੀਂ ਉਹਦੇ ਬਾਅਦ ਉਤਰਦਾ। ਯੂਵੀ ਦੇ ਪਟਕੇ ਦਾ 5-10-15 ਵਾਰ ਉਤਰਿਆ, ਹਾਂ ਫਿਰ ਹਟ ਗਿਆ ਉਤਰਨੇ ਤੋਂ ਆਪੀ। ਹਾਂ ਰੰਗ ਉਤਰਦੇ ਆ, ਇਹਦੇ ਬਾਅਦ ਥੋੜ੍ਹਾ ਚਿਰ ਉਤਰੂਗੇ, ਸੂਟ ਦੇ ਤਾਂ ਘੱਟੇ ਉਤਰਦਾ ਏ, ਫਿਰ ਉਹਦੇ ਬਾਅਦ ਆਪੀ ਹਟ ਜੂਗਾ, ਥੋੜਾ ਉਤਰਦਾ ਹੈ ਜ਼ਿਆਦਾ ਨਹੀਂ। ਹਾਂ ਆਹ ਕਾਲਾ ਹੈ, ਆਹ ਜਾਮਣੀ ਹੈ। ਆਹ ਜੇ ਕੱਪੜਾ ਨਹੀਂ ਚੇਤੀ ਪਾਉਂਦਾ। ਹਾਂ ਆ ਜਿਹੜਾ ਮੈਂ ਪਾਈ ਬੈਠੀ ਹਾਂ ਇਹਦੇ ਨਾਲ ਦਾ ਹੀ ਆ ਕੱਪੜਾ। ਇਹਦਾ ਕੱਪੜਾ ਜ਼ਿਆਦਾ ਹੈ ਨਾਲੇ, ਇਹਦਾ ਵੀ ਜ਼ਿਆਦਾ ਹੈ ਕੱਪੜਾ ਵੱਧਾ। ਹਾਂ ਇਹਦਾ ਹੀ ਹੈ, ਤਾਂ ਹੀ ਤਾਂ ਕੱਢਿਆ ਤੁਹਾਡੇ ਕੱਪੜਾ, ਵੀ ਇਹਦਾ ਕੱਪੜਾ ਜ਼ਿਆਦਾ ਆ, ਫਿਰ ਸੂਟ ਨੂੰ ਕੱਪੜਾ ਵੀ ਤਾਂ ਖਾਸਾ ਚਾਹੀਦਾ, ਨਾਲੇ ਪਨਾ ਵੱਡਾ ਹੈ, ਆਹ ਪਨਾ ਬਹੁਤ ਵੱਡਾ ਹੈ ਸੂਟ ਦਾ, ਇਹਦਾ ਐਨ ਵਧੀਆ ਸੂਟ ਬਣੂਗਾ। ਆਹੀ ਠੀਕ ਹੈ, ਆਹ ਮੈਂ ਸਿਊਂਗੀ। ਚਲੋ ਹੋ ਗਏ ਸਿਲੈਕਟ, ਜ਼ਿਆਦਾ ਸੂਟਾਂ 'ਚ ਪ੍ਰੋਬਲਮ ਆ ਜਾਂਦੀ ਹੈ। ਅੱਜ ਮੈਂ ਲੇਟ ਹੋ ਗਈ ਸਬਜ਼ੀ ਤੋਂ, ਕਿਉਂਕਿ ਅੱਜ ਯੁਵਰਾਜ ਦਾ ਥੋੜ੍ਹਾ ਜਿਹਾ ਸਕੂਲ ਦਾ ਕੰਮ ਰਹਿੰਦਾ ਸੀ, ਉਹਨੇ ਕਰਿਆ ਨਹੀਂ ਹੈਗਾ। ਟਿਊਸ਼ਨ ਵਾਲੇ 'ਤੇ ਅਚਾਨਕ ਫੋਨ ਆ ਗਿਆ ਵੀ ਟੈਸਟ ਪਿਆ, ਇਹਦਾ ਕੰਮ ਰਹਿੰਦਾ ਵੀ ਕੱਲ੍ਹ ਨੂੰ ਟੈਸਟ ਹੈ, ਕੰਮ ਰਹਿੰਦਾ। ਹੁਣ ਫਟਾਫਟ ਪਹਿਲਾਂ ਉਹਦਾ 1 ਘੰਟਾ ਕੰਮ ਨੂੰ ਲਾਇਆ, ਫਿਰ ਉਹਦੇ ਬਾਅਦ ਫਟਾਫਟ ਬੀਬੀ ਨੇ ਸਬਜ਼ੀ ਚੀਰੀ ਨਾ, ਸਬਜ਼ੀ ਤਾਂ ਸੱਚ ਹੋ ਕੱਢੀ, ਲਸਣ ਪਿਆਜ਼ ਚੀਰਿਆ। ਹੁਣ ਮੈਂ ਛੇਤੀ ਛੇਤੀ ਅੱਗ ਬਾਲ ਕੇ ਬਸ ਧਰਨ ਆਈ ਆ, ਫਿਰ ਉਹਦੇ ਬਾਅਦ ਆਟਾ ਉਟਾ ਗੁੰਨ ਕੇ ਉਹ ਤਾਂ ਬਣ ਜੂਗੀ, ਬਸ ਜ਼ਿਆਦਾ ਟਾਈਮ ਪਿਆ ਹੈ। ਪਰ ਫਿਰ ਵੀ ਜੇ ਛੇਤੀ ਧਰ ਲਈ ਆਰਾਮ ਨਾਲ ਕੰਮ ਹੋ ਜਾਂਦਾ ਹੈ। ਹੁਣ ਅੱਜ ਲੇਟ ਹੋ ਗਈ ਮਾੜਾ ਜਿਹਾ, ਹੁਣ ਫਟਾਫਟ ਭੱਜ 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 ਕੇ ਕਰ ਰਹੀ ਹਾਂ। ਸੱਚ ਗੱਠੇ ਹਰ ਲਸਣ ਤਾਂ ਅੰਦਰ ਪਏ ਆ, ਭੁੱਲ ਗਈ
ਪਹਿਲਾਂ ਲੈ ਕੇ ਆਵਾਂ, ਪਹਿਲਾਂ ਮੈਂ ਹੁਣ ਗੱਠੇ ਲਸਣ ਲੈ ਆਵਾਂ, ਫਿਰ ਤੜਕਾ ਲਾਉਂਦੀ ਹਾਂ, ਨਹੀਂ ਤਾਂ ਅੰਨੇ ਨੂੰ ਅੱਗ ਨਾਲ ਪਤੀਲਾ ਸਾਰਾ ਫੁੱਕ ਜਾਣਾ। ਛੇਤੀ ਛੇਤੀ ਦੇ ਮਾਰ ਭੁੱਲ ਕੇ, ਪਕੌੜੇ ਵੀ ਸਮੀ ਪਹਿਲਾਂ ਹੀ ਸਿੱਟਤੇ ਮੈਂ ਆਲੂਆਂ ਦੇ ਵਿੱਚ ਪਾਣੀ, ਨਹੀਂ ਤਾਂ ਇਹ ਆਲੂ ਰਿੱਝੇ ਤੋਂ ਬਾਅਦ ਥੋੜ੍ਹਾ ਜਿਹਾ ਫਿਰ ਪਾਉਣੇ ਸੀ, ਭੁੱਲ ਕੇ ਵਿੱਚ ਸਿੱਟਤੇ ਛੇਤੀ ਦੇ ਮਾਰ। ਇੱਕੋ ਲਖਤ ਉਹ ਹੋ ਗਿਆ ਵੀ ਲੇਟ ਹੋ ਗਈ, ਪਰ ਟਾਈਮ ਤਾਂ ਹਜੇ ਠੀਕ ਹੀ ਹੈ, 5:15 ਹੈ। ਸਾਨੂੰ ਥੋੜ੍ਹਾ ਜਿਹਾ ਕੰਮ ਛੇਤੀ ਕਰਨ ਦੀ ਆਦਤ ਹੈ, ਤਾਂ ਕਰਕੇ ਹੁਣ ਬਸ ਐਂ ਸਮਝਦੇ ਹਾਂ ਵੀ ਲੇਟ ਹੋ ਗਏ। ਕੱਲ੍ਹ ਰਾਤ ਦੇ ਪਕੌੜੇ ਬ੍ਰੈਡ ਪਕੌੜੇ ਕੁਛ ਜ਼ਿਆਦਾ ਬਣ ਗਏ ਅਤੇ ਸਵੇਰੇ ਬਹੁਤ ਬਚ ਗਏ। ਕੁਛ ਤਾਂ ਖਾ ਲਏ ਸਵੇਰੇ ਚਾਹ ਨਾਲ ਸਾਰਿਆਂ ਨੇ, ਬਾਕੀ ਜਿਹੜੇ ਥੋੜ੍ਹੇ ਜਿਹੇ ਬਚ ਗਏ ਮੈਂ ਕਿਹਾ ਚੱਲ ਸਬਜ਼ੀ ਬਣਾ ਲੈਂਦੇ ਹਾਂ। ਆਲੂ ਕੋਫਤਿਆਂ ਦੀ ਵੀ ਬਣਾਉਣੀ ਹੈ, ਕੋਫਤੇ ਕੁਫਤੇ ਪਕੌੜਿਆਂ ਦੀ, ਇਹਨਾਂ ਦੀ ਵੀ ਸਬਜ਼ੀ ਬਣ ਜੂਗੀ, ਪਹਿਲੀ ਵਾਰ ਬਣਾਉਣ ਲੱਗੀ ਹਾਂ, ਪਰ ਬਣਾ ਲੈਂਦੇ ਨੇ ਸਾਰੇ ਹੀ, ਤਾਂ ਕਰਕੇ ਮੈਂ ਕਿਹਾ ਚੱਲ ਬਣਾ ਕੇ ਦੇਖ ਲੈਂਦੇ ਹਾਂ, ਸਿੱਟਣੇ ਕਾਹਨੂੰ ਹੈ ਹੁਣ। ਫੋਨ ਆ ਰਿਹਾ, ਸਬਜ਼ੀ ਨੂੰ ਤੜਕਾ ਤਾਂ ਲਾਤਾ ਅਤੇ ਰਿੱਝਣ ਵੀ ਲੱਗ ਗਈ, ਬਸ ਹੁਣ ਹੌਲੀ ਹੌਲੀ ਰਿੱਝੀ ਜਾਊਗੀ, ਕਿਉਂਕਿ ਇੱਕ ਟਾਈਮ ਦੀ ਬਣਾਉਣੀ ਹੈ, ਦੋ ਟਾਈਮ ਦੀ ਬਣਾਉਣੀ। ਸਵੇਰੇ ਤਾਂ ਭਿੰਡੀਆਂ ਦੀ ਸਬਜ਼ੀ ਬਣਾਵਾਂਗੇ, ਯੂ ਵੀ ਸਕੂਲ ਜਾਂਦਾ ਹੈ, ਫਿਰ ਤਾਜ਼ੀ ਸਬਜ਼ੀ ਦੇਣੀ ਪੈਂਦੀ ਹੈ। ਕਦੇ ਕਦੇ ਦੋ ਟਾਈਮ ਦੀ ਬਣਾ ਵੀ ਲੈਂਦੇ ਹੁੰਦੇ ਹਾਂ, ਜੇ ਦੋ ਟਾਈਮ ਦੀ ਬਣਾਉਂਦੇ ਹਾਂ ਫਿਰ ਯੂ ਵੀ ਨੂੰ ਕਰਕੇ ਦੇ ਦਿੰਦੇ ਹਾਂ ਕੁਛ ਹੋਰ, ਪਰ ਆਪ ਤਾਂ ਅਸੀਂ ਉਹੀ ਰਾਤ ਵਾਲੀ ਖਾ ਲੈਂਦੇ ਹਾਂ। ਹੁਣ ਥੋੜ੍ਹੀ ਥੋੜ੍ਹੀ ਰਿੱਝੀ ਜਾਊਗੀ ਬਸ, ਠੰਡਾ ਠੰਡਾ ਜੀ ਕਰਦਾ, ਪਹਿਲਾਂ ਮੈਂ ਹੀ ਪੀ ਜਾ ਇੱਕ ਗਲਾਸ। ਗਰਮੀ ਬਹੁਤ ਜ਼ਿਆਦਾ ਹੋ ਗਈ, ਫਿਰ ਦੋ ਕੁ ਦਿਨ ਮੀਂਹ ਪੈ ਗਿਆ ਅਤੇ ਉਹਦੇ ਨਾਲ ਬਹੁਤ ਸਾਰੀ ਠੰਡ ਹੋ ਗਈ ਸੀ, ਹੁਣ ਫਿਰ ਗਰਮੀ ਹੋ ਗਈ। ਲੈ ਗੈਸ ਬਾਲਿਆ ਨਹੀਂ, ਪਾਣੀ ਧਰਤਾ, ਹੁਣ ਜੇ ਮੈਂ 5 ਮਿੰਟ ਬਾਅਦ ਦੇਖਦੀ ਹਾਂ ਕਿ ਵੀ ਚਾਹ ਤਾਂ ਰਿੱਝਣ ਲੈਣ ਲੱਗੀ, ਮੇਰੇ ਨਾਲ ਪਤਾ ਨਹੀਂ ਕਾਹਦੇ ਹਮੇਸ਼ਾ ਹੀ ਹੁੰਦਾ, ਜ਼ਿਆਦਾਤਰ ਮੈਂ ਫਿਰ ਭੁੱਲਣ ਲੱਗ ਗਈ, ਗੈਸ ਬਾਲਦੀ ਨਹੀਂ, ਚੀਜ਼ ਉੱਪਰ ਧਰ ਦਿੰਦੀ ਹੈ ਚਾਹ, ਫਿਰ ਬਾਅਦ 'ਚ ਦੇਖੀ ਜਾਂਦੀ ਹਾਂ ਵੀ ਰਿੱਝਦੀ ਕਿਉਂ ਨਹੀਂ। ਗਰਮੀ ਦਿਮਾਗ ਹਿਲਾ ਦਿੰਦੀ ਹੈ, ਬਹੁਤ ਗਰਮੀ ਹੋ ਰਹੀ ਹੈ, ਹੁਣ ਸਬਜ਼ੀ ਧਰ ਕੇ ਆਈ ਹਾਂ ਬਾਹਰ, ਆਉਂਦੀ ਚਾਹ ਭਰੀ ਆ, ਬਹੁਤ ਗਰਮੀ ਹੋ ਰਹੀ ਆ। ਅੱਜ ਲੇਟ ਹੋ ਗਏ ਧਾਰਾਂ ਕੱਢਣ ਦੇ, 5:30 ਹੋ ਗਏ, ਅੱਜ ਸਾਰੇ ਕੰਮ ਲੇਟ ਹੋ ਗਏ, ਅੱਜ ਸਾਰੇ ਕੰਮ ਲੇਟ ਹੋ ਗਏ। ਵਾਮਣੀ ਤਾਈ ਹੈ।
ਬੀਬੀ ਅੰਦਰ ਆ ਹਮ ਮੈਂ ਤੈਨੂੰ ਕਹਿੰਦੀ ਨਹੀਂ ਗੱਲ ਦੱਸਦੀ ਆ ਖੁਸ਼ਖਬਰੀ ਉਹ ਕਹਿੰਦੀ ਖੁਸ਼ਖਬਰੀ ਕਾਹਦੀ ਆ ਕਹਿੰਦੀ ਕਹਿੰਦੀ ਮਾਮੀ ਨੇ ਕਿਹਾ ਹੋਣਾ ਰੱਖੜੀ ਬੰਨ ਕੇ ਮੈਂ ਤਾਂ ਕੋਈ ਨਹੀਂ ਜਾਂਦੀ ਕਹਿੰਦੀ ਰੱਖੜੀ ਬੰਨਣ ਕਹਿੰਦੀ ਮਾਮੀ ਦੇ ਮੁੰਡੇ ਦੇ ਕਹਿੰਦੀ ਵਾਰ ਤਾਂ ਕਹਿੰਦੀ ਮਾਮੀ ਨੇ ਕਿਹਾ ਉਹ ਕਰਿਆ ਵੀ ਨਾ ਕਹਿੰਦੀ ਤੇਰੇ ਚਾਚੇ ਡੈਡੀ ਨੂੰ ਕਿਹਾ ਅਤੇ ਤਾਈ ਨੇ ਵੀ ਅਰਸ ਦੇ ਰੱਖੜੀ ਬੰਨ ਜਾ ਵੀ ਅਰਸ ਦੇ ਰੱਖੜੀ ਬੰਨ ਜਾ ਕਹਿੰਦੀ ਅੱਛਾ ਉਹ ਕਹਿੰਦੀ ਨਹੀਂ ਕਿਹਾ ਕਹਿੰਦੀ ਨਾ ਮੈਨੂੰ ਤੇਰੀ ਸੌਂਹ ਕਹਿੰਦੀ ਤਾਈ ਕਹਿ ਰਹੀ ਹੈ ਮਾਂ ਕਹਿੰਦੀ ਮੈਂ ਤੇਰੀ ਕਹਿੰਦੀ ਤੇਰੀ ਸੌਂਹ ਚੱਲ ਤੇਰੀ ਆ ਗਈ ਕਹਿੰਦੀ ਮੰਮੀ ਕਹਿੰਦੀ ਮਿੱਠਾ ਤਾਂ ਹੈ ਨਹੀਂ ਚੱਲ ਕਹਿੰਦੀ ਤੂੰ ਗੁੜ ਲੈ ਜਾ ਧਰ ਕੇ ਕਹਿੰਦੀ ਪਲੇਟ 'ਤੇ ਰੱਖੜੀ ਲੈ ਆਪਾਂ ਕਹਿੰਦੀ ਪਾਣ ਵਾਲੀ ਰੱਖੜੀ ਬਣੀ ਮੈਂ ਰੱਖੜੀ ਦੇ ਜਾਂਦੀ ਹਾਂ ਰੱਖੜੀ ਲੈ ਗਈ ਵਿਚਾਰੀ ਹਲਦੀ ਲੈ ਗਈ ਪਲੇਟ 'ਚ ਤਾਂ ਕਹਿੰਦੇ ਤਾਈ ਕਿੱਥੇ ਤਾਈ ਤਾਈ ਉਹ ਹੱਕਾ ਮਾਰੀ ਆ ਹਾਂ ਲਾਪਰੀ ਤਾਈ ਰੱਖੜੀ ਬੰਨੀ ਨਾ ਕਹਿੰਦੀ ਹਾਂ ਤਾਈ ਵੀ ਅਰਸ ਕਿੱਥੇ ਆ ਕਹਿੰਦੀ ਆਪ ਮੇਰੇ ਨੂੰ ਐਂ ਕਰਦੇ ਰੱਖੜੀ ਚੱਕ ਹਾਂ ਕਹਿੰਦੀ ਮੈਨੂੰ ਤਾਂ ਐਂਦੀ ਵੀ ਲਾਪਰੀ ਤਾਂ ਚਾਂਦੀ ਦੀ ਰੱਖੜੀ ਲਿਆਈ ਹੋਣੀ ਚਾਂਦੀ ਦੀ ਰੱਖੜੀ ਲਿਆਈ ਹੋਣੀ ਉਹ ਕਹਿੰਦੀ ਤਾਈ ਮੈਨੂੰ ਕਿਹੜਾ ਪਤਾ ਵੀ ਨਹੀਂ ਮੈਂ ਚਾਂਦੀ ਦੀ ਵੀ ਲਿਆਉਂਦੀ ਕਹਿੰਦੀ ਹਰਸ ਕਿੱਥੇ ਆ ਭਾਈ ਲੈਂਦੀ ਨੇ ਪਲੇਟ ਭਰਾ ਮਾਰੇ ਹੱਥ ਰੱਖੜੀ ਵੀ ਗਿਰ ਗਈ ਤਾਈ ਨੇ ਕਿਹੜੀ ਤਾਈ ਨੇ ਹਾਂ ਰੱਖੜੀ ਵੀ ਗਿਰ ਗਈ ਪਲੇਟ ਵੀ ਸਾਰੀ ਹੋ ਗਈ ਵਿਚਾਰੀ ਘਰ ਨੂੰ ਭੱਜੇ ਰੋਂਦੀ ਰੋਂਦੀ ਚੱਲ ਘਰੇ ਆ ਕਰਾਉਣ ਮੈਂ ਇਹਨੇ ਬੰਦ ਕਰੇ ਸਰੀ ਤੀ ਵੀ ਜੇ ਹੋਵੇ ਤਾਂ ਸਕਾ ਭਾਈ ਹੋਵੇ ਵੀ ਤਾਏ ਚਾਚੇ ਦੇ ਕਾਹਦੇ ਭਾਈ ਨੇ ਚਾਚੇ ਤਾਏ ਪਰ ਕਾਹਦਾ ਮਾਣ ਹੈ ਮਾਈਆਂ ਪਰ